वीडियो शुरू होने से पहले सब्सक्राइब का बटन दबा देना ताकि आप लोग हर वीडियो की नोटिफिकेशन पा पाए। की हाल चाल है मित्रों, वेलकम बैक थोड़ा सारे दा सिटीज कलर। वाह जी वाह, क्या इंट्रो बढ़िया। सो बाबी पिछली वीडियो ते किसी ने आपां नूं चैनल नूं सब्सक्राइब कीता, सो सब तो पहला थैंक यू बहुत बहुत बई जी ने भी सब्सक्राइब कीता, ठीक है। सो हुण आपां चलदे हां अपनी अज दी वीडियो वल। बाबी काम बहुत जरूरी बहुत जरूरी। आ देखो ना, आज देख रहे हो आ टाइयां टाइयां, ये बाई जी ये टाइयां वाले कह रहे ने सानू चाहिदी आ यूनिवर्सिटी। पढ़ेगा बच्चा तभी तो आगे बढ़ेगा देश, समझेगा तुसी। बेटी पढ़ाओ देश बचाओ। सो मित्रों सब तो पहला आपां बनाउणी आ यूनिवर्सिटी, दूजे नंबर ते आपां गारबेज किसे हल लाउणा। बाबे सिटी बहुत वधी जांदी आ ते बई गारबेज भी हदों वध होया पा, ठीक है। सो मित्रों बने रहो, पहला बनाउणे आपां यूनिवर्सिटी ते आपां रोड दा ट्रैफिक सैट करना। सो तीन करने तो मेक श्योर जो थोड़ा वीडियो वधिया लगती हासा मजाक आउंदा इस वीडियो सबसक्राइब जरूर करो। बस इन्ना जोर ला दिता टिच टिच, बस काम तो कोई औखा नहीं बाबे। सो करिए शुरू, शुरू करें तासी ले। चलो मेरे साले दी हिलदी नहीं। हाँ जी, सो मित्रों पहला आप यूनिवर्सिटी बनाने बंद नहीं हो गई ओए। यूनिवर्सिटी बनाने लई सब तो पहला मैनू कोई आइडिया नहीं यूनिवर्सिटी बनानी कित्थे आ। सो मैं बहुत ज़्यादा दिमाग लाया, मैं सोचा यूनिवर्सिटी, देखो यूनिवर्सिटी नू आ रूट जांदा तां है ठीक आ। मैं सोचता हाँ यूनिवर्सिटी यार थोड़ा स्कूल दे कोल होवे ना, जिथे सारे बच्चे आ सकन, सारे बच्चे पढ़ सकन। सो वेट, सिंगल लेन विद बस लेन बच्चा। इतों चकते हैं बई जी, एक मिनट मित्रों थोड़ा जहा अपन दिमाग लाना पैना ये पाई है इतों चक्के। साला मेरे तो उधर भी मुड़ी जाता, आईनू मुड़ साला आईनू। नहीं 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 यार सही जहा नहीं आया, सही जहा नहीं आया ब्रिज पता। जे आप भाई ब्रिज तो ना कढ़ीए, क्योंकि यार यूनिवर्सिटी इदा की चीज़ है ना, उत्थे थोड़ा रौनक मेला भी होना चाहिए थोड़ा। यार देखो समझते हैं ना, उत्थे पूरा देखो जी भाई साडा कॉलेज तो सीगा हाईवे दे जमा कोल। सो सही आ, सो बई मैनू ये भी आ ये भी हाईवे दे कोल ही होना चाहिदा आ। बई किदा राह कट्टे पै, क्योंकि मैं समिटरियां क्लोज करनियां। सो बई हाईवे दे नाल लगदा ना आपां लगे आ कढ़न। पहला तो इहनूं इत्थे लाइए ठीक है। ठीक है जी, वो खड़ी है बाबिया। भाई जी आ गई बस लेन। पुत सीधी करनी है, वो तो सीधा करना सी, आप उधरली साइड रोड खिंचते हैं। आ साला इंटरसैक्शन बहुत खतरनाक बन गया मित्रों, कोई नहीं हम खतरनाक बनता तो बन लैन दे, आप कि डरते हैं। सो मेरा वीर कॉलेज यार रोड जहाँ मैं सैट सैट जहा नहीं लग रहा पता, क्योंकि इदा मैं चाहना कि इदा नाल ही फ्लाईओवर उतरे ना।
ਇਹਦੇ ਨਾਲ ਹੀ ਸਾਲਾ ਇਹਦੇ ਨਾਲ ਨਾਲ ਚੱਲੇ ਏਦਾਂ ਹੋਪਫੁਲੀ ਇਹ ਸਿੱਧਾ ਬਣਿਆ ਹੋਵੇ ਯੈਸ ਸਰ ਡਿਸਟੈਂਸ ਬਣਾ ਦਿਓ ਲੈ ਵੀ ਮਿੱਤਰੋ ਹੋ ਗਈ ਫੱਟੀ ਪੋਜ ਜੋਨ ਦੇਖਾਂ ਮਿੱਤਰੋ ਬਹੁਤ ਹੀ ਸੋਹਣਾ ਜਿਹਨੂੰ ਕਹਿੰਦੇ ਹੁੰਦਾ ਬਹੁਤ ਹੀ ਸੋਹਣਾ ਦੇਖੋ ਬਾਈ ਆਪਣੀ ਬੱਸ ਲੇਨ ਵੀ ਆ ਨਾ ਦੇਖ ਬੱਸ ਲੇਨ ਉੱਤਰੀ ਇੱਥੋਂ ਥੋੜ੍ਹੀ ਜਿਹੀ ਸਾਲੀ ਸਟੀਪ ਨਹੀਂ ਬਣ ਗਈ ਯਾਰ ਹੁਣ ਸਟੀਪ ਬਣ ਗਈ ਤਾਂ ਬਣ ਗਈ ਬਾਈ ਖੜ ਲਾ ਸਹੀ ਕਰ ਲੈਂਦੇ ਆਪਾਂ ਪਹਿਲਾਂ ਮੇਰੇ ਸਾਲੇ ਦਾ ਕਿੱਥੋਂ ਚੱਕਿਆ ਸੀ ਬਾਈ ਹੁਣ ਵੀ ਉੱਦਾਂ ਦੀ ਉਹ ਬਣੀ ਆ ਕੋਈ ਚੱਕਰ ਨਹੀਂ ਹੁਣ ਬਣ ਗਈ ਤਾਂ ਬਣ ਗਈ ਬਾਈ ਜੀ ਇੱਥੇ ਹੁਣ ਲਾਓ ਲਾਈਟਾਂ ਇੱਥੇ ਵੀ ਠੀਕ ਆ ਕਿਉਂਕਿ ਲਾਈਟਾਂ ਬਾਈ ਜੀ ਬਹੁਤ ਜ਼ਿਆਦਾ ਇੰਪੋਰਟੈਂਟ ਚੀਜ਼ ਆ ਸੋ ਆਪਾਂ ਸਭ ਤੋਂ ਪਹਿਲਾਂ ਖੋਲਦੇ ਹਾਂ ਮਿੱਤਰੋ ਯੂਨੀਵਰਸਿਟੀ ਯੂਨੀਵਰਸਿਟੀ ਦਾ ਨਾਂ ਕੀ ਰੱਖਿਆ ਜਾਊਗਾ ਹਜੇ ਕੁਛ ਨਹੀਂ ਬਾਈ ਜੀ ਸੋਚਿਆ ਨਹੀਂ ਕਿੱਥੇ ਤੱਕ ਸਮਾਈਲ ਗਈ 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 ਯੈਸ ਬਾਬੇ ਸਾਰੇ ਖੁਸ਼ ਹੋ ਗਏ ਸਾਰੇ ਖੁਸ਼ ਹੋ ਗਏ ਸਾਰੇ ਇੱਥੇ ਪੰਡ ਨੂੰ ਤਿਆਰ ਆ ਬਾਈ ਜੀ ਹੁਣ ਮੈਂ ਮੜ ਜਾ ਇਹਦੇ ਦੁਆਲੇ ਨਾ ਲੋਅਰ ਡੈਨਸਟੀ ਕਮਰਸ਼ੀਅਲ ਜ਼ੋਨ ਹਾਈ ਸਟੋਰ ਸੁਪਰ ਮਾਰਕੀਟ ਆਫਰ ਆ ਗਈ ਆ ਇੰਡਸਟਰੀਅਲ ਜ਼ੋਨ ਆਫਿਸ ਜ਼ੋਨ ਸੋ ਬਾਈ ਮੈਂ ਸੋਚ ਰਿਹਾ ਇਹਦੇ ਨਾਲ ਨਾ ਥੋੜ੍ਹੇ ਜਿਹੇ ਆਫਿਸ ਜ਼ੋਨ ਵੀ ਬਣਾ ਜਾਣਾ ਨਹੀਂ ਪਹਿਲਾਂ ਆਪਾਂ ਆਪਣੀ ਯੂਨੀਵਰਸਿਟੀ ਨਿੱਫੇ ਚਾੜੀਏ ਬਾਕੀ ਚੀਜ਼ਾਂ ਬਾਅਦ 'ਚ ਬਣਾਵਾਂਗੇ ਫਿਲਹਾਲ ਮੈਂ ਕਾਲਜ ਦੇ ਨਾਲ ਬਾਈ ਜੀ ਬਿਲਕੁਲ ਛੋਟੀ ਜਿਹੀ ਕੰਟੀਨ ਬਣਾ ਰਿਹਾ ਬਾਈ ਜੀ ਤੁਸੀਂ ਦੇਖੋ ਅਸੀਂ ਬਾਈ ਹਾਈਵੇ ਦੇ ਨਾਲ ਲੱਗਦੀ ਸੱਚੀ ਗੱਲ ਹੈ ਬਾਬਿਓ ਬਾਈ ਵਿਊ ਦੇਖੋ ਤਾਂ ਸਹੀ ਸਾਲਾ ਕਿੰਨਾ ਤਕੜਾ ਨਾਲ ਹੀ ਸਕਰੀਨਸ਼ੋਟ ਲੈ ਲਈਏ ਬਾਈ ਫਿਰ ਟਾਈਮ ਵੱਜਦਾ ਯਾਰ ਸਮਝਿਆ ਕਰੋ ਬਾਈ ਦੇਖੋ ਤਾਂ ਅਸੀਂ ਸਾਲਾ ਕਿੱਡਾ ਤਕੜਾ ਵਿਊ ਆ ਬਾਬੇ ਅਸੀਂ ਵੀ ਸਕੂਲ ਅਸੀਂ ਪਿੰਡੋਂ ਬਾਹਰ ਹੀ ਪੜ੍ਹਨ ਜਾਂਦੇ ਸੀ ਹੁਣ ਚੂੰਡ ਪਰ ਚੂੰਡੀਆਂ ਕਿਉਂਕਿ ਯਾਰ ਆਪਣੇ ਆ ਦੇਖੋ ਨਾ ਬਾਈ ਬੰਦੇ ਇਹਨਾਂ ਨੂੰ ਬਹੁਤ ਪੜ੍ਹੇ ਲਿਖੇ ਚਾਹੀਦੇ ਆ ਚਲੋ ਜੀ ਆਪਾਂ ਤੋਰਦੇ ਹਾਂ ਸਿਟੀ ਯੂਨੀਵਰਸਿਟੀ ਸਿਟੀਜ਼ਨ ਸਾਰੇ ਲੋਕ ਬਾਬੇ ਉਹ ਬਹੁਤ ਖੁਸ਼ ਆ ਮੈਨੂੰ ਲੋਕਾਂ ਦੀ ਸਮਾਇਲ ਦੇਖ ਕੇ ਨਾ ਭਾਅ ਜੀ ਧਰਨ ਹਿਲ ਚੱਲੀ ਸੀ ਇਹਨਾਂ ਨੂੰ ਪਾਣੀ ਪੂਣੀ ਨਹੀਂ ਚਾਹੀਦਾ ਦੇਖੋ ਜੀ ਫਾਈਨਲੀ ਪਾਣੀ ਦੀ ਆਵਾਜ਼ ਆ ਗਈ ਆ ਸੋ ਪਾਣੀ ਆਪਾਂ ਇਹਨਾਂ ਨੂੰ ਦਿੰਦੇ ਹਾਂ ਆਹ ਦੇਖੋ ਬਾਈ ਜੀ ਸਿੱਧਾ ਹੀ ਯੂਨੀਵਰਸਿਟੀ ਦੀ ਹੈਕ 'ਚ ਚਾੜਤਾ ਜੀ ਸੋ ਮੇ ਬੀ ਇਹਨਾਂ ਨੂੰ ਬਿਜਲੀ ਦੀ ਲੋੜ ਨਾ ਪਵੇ ਬਿਜਲੀ ਲੋੜ ਨਹੀਂ ਪਈ ਸਾਲਿਆਂ ਨੂੰ ਚਲੋ ਵਧੀਆ ਹੋ ਗਿਆ ਬਾਬਾ ਜੀ ਲੋੜ ਨਹੀਂ ਪਈ ਸੋ ਹੁਣ ਜਿਹੜਾ ਮੇਰਾ ਆਹ ਰੋਡ ਆ ਇਹਨੂੰ ਮੈਂ ਰੋਡ ਨੂੰ ਮੇਲ ਦਿੰਦਾ ਉਹਦੇ ਨਾਲ ਕੋਈ ਨਹੀਂ ਬਾਬੇ ਪੱਟ ਦਿਓ ਰਾਹ 'ਚ ਜੋ ਵੀ ਆਉਂਦਾ ਕੋਈ ਚੱਕਰ ਨਹੀਂ ਗਾ ਕਿਉਂਕਿ ਬਾਈ ਜੀ ਯੂਨੀਵਰਸਿਟੀ ਦੀ ਗੱਲ ਹੈ ਸੋ ਹੁਣ ਅਤੇ ਨਾਲ ਨਾਲ ਆਪਾਂ ਬਾਈ ਜੀ ਇੱਕ ਹੋਰ ਮੇਨ ਕੰਮ ਕਰ ਦੇਣਾ ਜਿਹੜਾ ਯੂਨੀਵਰਸਿਟੀ ਹੈ ਨਾ ਬਾਈ ਜੀ ਇਹਦੇ ਲਈ ਬਹੁਤ ਜ਼ਰੂਰੀ ਆ ਕੀ ਜ਼ਰੂਰੀ ਆ ਬੱਸ ਦਾ ਜਾਣਾ ਅੱਛਾ ਬਈ ਮੈਨੂੰ ਹੁਣ ਇਹ ਨਹੀਂ ਪਤਾ ਮੈਂ ਬੱਸ ਚਲਾਵਾਂ ਕਿੱਦਾਂ ਕਿਉਂਕਿ ਮੈਂ ਵੀ ਬਈ ਤੁਹਾਡੇ ਨਾਲ ਹੀ ਸਿੱਖਦਾ ਪਿਆ ਹਾਂ ਆ ਗਿਆ ਚੇਤਾ ਨਹੀਂ ਆਇਆ ਚੇਤਾ ਬੱਸ ਆ ਗਿਆ ਚੇਤਾ ਆਹ ਦੇਖੋ ਬੱਸ ਲੈਣ ਸੋ ਬਾਈ ਜੀ ਇੱਕ ਹੋਰ ਬੱਸ ਲੈ ਲਾਉਣੀ ਸੀ ਮੇਰੇ ਸਾਲੇ ਦੇ ਬੜੇ ਢੀਠ ਆ ਓਏ
ਬਾਈ ਇਹਦਾ ਇਹ ਮਤਲਬ ਥੋੜਾ ਕਿ ਸਾਲੀ ਇੱਥੇ ਨੂੰ ਬੱਸ ਨਹੀਂ ਜਾ ਸਕਦੀ। ਉਹ ਇੱਕ ਟੈਕਸ ਵਾਲਿਆਂ ਨੇ ਅਡਰੌਲਾ ਪਾ ਲਿਆ। ਇੱਕ ਮਿੰਟ ਸਿਟੀ ਨੂੰ ਰੋਕੋ ਪਹਿਲਾਂ ਤਾਂ। ਬਾਈ ਮੈਨੂੰ ਹੋਰ ਲੈਣਾ ਚਾਹੀਦੀਆਂ ਨੇ। ਪਲੇਸ ਬੱਸ ਸਟੋਪ ਟੂ ਕ੍ਰੀਏਟ ਲਾਈਨ ਬੱਸ ਸਟੋਪ ਨੀਡ ਸਟੋਪ। ਬਾਈ ਜੀ ਆਹ ਦੇਖੋ ਨਾ, ਤੁਸੀਂ ਨਹੀਂ ਬਣਾਉਣੀ, ਅਸੀਂ ਬਾਈ ਇੱਥੋਂ ਬਣਾਵਾਂਗੇ। ਇੱਥੋਂ ਨਹੀਂ ਇਹ, ਆਹੋ ਇੱਥੋਂ ਹੀ ਬਣਾਵਾਂਗੇ। ਬਾਈ ਹਰੇਕ ਥਾਂ ਬੱਚੇ ਨੇ ਬਾਈ ਪੜ੍ਹਨਾ ਵੀ ਤਾਂ ਹੈਗਾ ਆ ਨਾ। ਕੋਈ ਨਹੀਂ, ਫਿਲਹਾਲ ਆਪਾਂ ਇੱਧਰ ਨੂੰ ਲੈ ਕੇ ਜਾਵਾਂਗੇ ਇਹਨੂੰ। ਬਾਈ ਸਾਰੇ ਰਾਹ ਕਲੋਜ਼ ਹੋਏ ਪਏ ਨੇ, ਇਹ ਤਾਂ ਬਹੁਤ ਕੰਮ ਦੀ ਲੋੜ ਹੈ ਹਜੇ। ਕਿਉਂਕਿ ਮੈਂ ਯਾਰ, ਮੈਨੂੰ ਯਾਦ ਆ ਮੈਂ ਉਹ ਸਮਿਟਰੀਆਂ ਮੂਵ ਕਰਨੀਆਂ ਸੀਗੀਆਂ। ਸੋ ਇੱਕ ਮਿੰਟ ਪਹਿਲਾਂ ਇਹਨਾਂ ਦੇ ਟੈਕਸ ਘਟਾਵਾਂ, ਸਾਲੇ ਬੁੱਕਣ ਡਏ ਆ ਯਾਰ। 12% ਤਾਂ ਹੈਗਾ ਮੇਰੇ ਸਾਲੇ। ਲਓ 10 ਢੋਲੇ ਦੀਆਂ ਲਓ, ਮਰ ਜਾਓ, ਤੁਹਾਡਾ ਜਲੂਸ ਨਿਕਲ ਜਾਵੇ। ਹੁਣ ਕੀ ਆ, ਪਾਣੀ ਲਾਉਣਾ ਇਹਨਾਂ ਨੂੰ ਯਾਰ। ਇਹ ਵੀ ਸਾਲੇ ਪਾਗਲ ਹੋਏ ਪਏ ਆ ਬਾਈ। ਉਹ ਕੀ ਚੱਕਰ ਕੀ ਆ ਤੁਹਾਨੂੰ ਬਾਈ, ਖੁੱਲਿਆ ਦੇਖੋ ਕੀ ਆ, ਫੋਲਨ ਡੈਂਟਲ। ਅੱਛਾ ਸਾਲਿਓ, ਕੋਈ ਨਿਆਣਿਆਂ ਦੇ ਸਮਾਨ ਖਾਣ ਵਾਲਾ ਨਹੀਂ ਖੋਲਿਆ ਸਾਲਿਆਂ ਨੇ। ਸੋ ਜਿਹੜੀ ਆਪਣੀ ਬਾਈ ਬੱਸ ਲੈਣ ਦੀ ਸੀ, ਉਹ ਵੀ ਆਪਾਂ ਪਹਿਲਾਂ ਕਰੀਏ ਪੂਰੀ, ਹੈ ਨਾ। ਬੱਸ ਲੈਣ ਮਿੱਤਰੋ ਪੂਰੀ ਤਾਂ ਹੋਣੀ ਆ। ਸਾਲੇ ਗੁੱਸੇ ਵਾਲੀ ਛੇਤੀ ਹੋ ਜਾਂਦੇ ਆ ਬਾਈ। ਕਾਲਜੋ ਚੱਲੀ ਬੱਸ, ਪਹਿਲਾ ਸਟੋਪ ਇੱਥੇ, ਠੀਕ ਆ। ਬਾਈ ਪਤਾ ਨਹੀਂ ਯਾਰ ਬੱਸਾਂ ਦਾ ਕੀ ਚੱਕਰ ਹੈ। ਫਾਈਨਲੀ ਸ਼ੁਕਰ ਹੈ ਬਾਬੇ, ਸਾਲਾ ਐਡਾ ਦਿਮਾਗ ਖਰਾਬ ਕਰਦੀਆਂ ਨੇ। ਇਹ ਤਾਂ ਬੰਦਾ ਰੱਖਣਾ ਪੈਣਾ। ਚੱਲ ਆ ਯੂਨੀਵਰਸਿਟੀ ਜਾਣ ਨੂੰ ਆਪਾਂ ਲੈਨ ਕਰਤੀ ਆ ਸਿੱਧੀ। ਮੇਰੇ ਵੱਲੋਂ ਜਾਣ, ਮੇਰੇ ਵੱਲੋਂ ਨਾ ਜਾਣ। ਮੈਂ ਇੱਕ ਮਿੰਟ ਚੈੱਕ ਕਰ ਲਵਾਂ ਮੜ ਗਈ ਹਾਂ ਲਾਈਨਜ਼ ਓਵਰਵਿਊ ਆ ਦੇ। ਉਹ ਹੈਗੀ ਉਹਦੇ 7 ਸਟੋਪ ਆ ਇਹਦਾ ਬਾਈ ਜੀ। ਰੰਗ ਤੁਸੀਂ ਕਰ ਦਿਓ ਬੱਸਾਂ ਦਾ ਪੀਲਾ, ਕਿਉਂਕਿ ਸਾਡੀ ਦਾ ਸਕੂਲ ਵਾਲਾ ਪੀਲਾ ਹੀ ਸੀ ਸਕੂਲ, ਠੀਕ ਹੈ ਜੀ। ਹਾਂਜੀ ਕੱਢੋ ਪੀਲੀ ਬੱਸ ਜੀ। ਸਾਲੇ ਪੀਲੀ ਬੱਸ ਨਹੀਂ ਕੱਢਦੇ ਬਾਬੇ, ਐਂ ਤਾਂ ਨਾ ਕਰੋ ਯਾਰ। ਸੋ ਬਾਈ ਲਓ, ਆਪਣਾ ਕੰਮ ਆਪਾਂ ਕਰਤਾ ਆ, ਆਪਣਾ ਕੰਮ ਇੱਧਰੋਂ ਆਪਾਂ ਕਰ ਦਿੱਤਾ ਆ। ਦੇਖੋ ਸਾਡਾ ਫਰਜ਼ ਸੀਗਾ ਸਕੂਲ ਬਣਾਉਣਾ, ਯੂਨੀਵਰਸਿਟੀ ਬਣਾਉਣਾ, ਨਾਲ ਉਹਦੇ ਬਾਈ ਜੀ ਆਪਾਂ ਕੋਲਫੇ ਸ਼ੋਲਫੇ ਵੀ ਖੋਲ੍ਹਤੇ ਆ। ਸੋ ਸਟੂਡੈਂਟ 107 ਆ ਯੂਨੀਵਰਸਿਟੀ 'ਚ ਬਾਬੇ। ਮੇਰੇ ਸਾਲੇ ਦਾ ਗੰਦੀਆਂ ਲਾਦਾਂ ਪੜ੍ਹਨ, ਕੌਣ ਨਹੀਂ ਲੱਗਾ ਹਜੇ ਤੱਕ ਬਾਈ। ਉੱਧਰਲੇ ਪੂਰੇ ਪੜ੍ਹੇ ਹੋਏ ਨੇ ਲੋਕ, ਆਹ ਸਾਲੇ ਬਾਂਦਰ ਜਿਹੇ ਨਹੀਂ ਪੜ੍ਹਦੇ। ਕੋਈ ਨਹੀਂ ਇਹਨਾਂ ਦਾ ਵੀ, ਕੋਈ ਨਹੀਂ ਮੈਂ ਸਾਰਿਆਂ ਦਾ ਕੰਮ ਸੈੱਟ ਕਰ ਰਿਹਾ ਟੂ ਹੈਵ ਲੁੱਕ ਨਿਊ ਅਨਲੋਕਡ ਬਿਲਡਿੰਗ। ਸੋ ਹਾਂਜੀ ਮਿੱਤਰੋ, ਇਹਦੇ ਤੋਂ ਬਾਅਦ ਆਪਾਂ ਨੈਕਸਟ ਕੰਮ ਜਿਹੜਾ ਕਿਹਾ ਸੀਗਾ ਇੰਸੀਨਰੇਸ਼ਨ ਪਲਾਂਟ ਬਣਾਉਣਾ ਆਪਾਂ ਇੰਸਟੈਡ ਆਫ ਜਸਟ ਕਲੈਕਟਿੰਗ ਗਾਰਬੇਜ, ਵਾਈ ਨੋਟ ਬਰਨ ਇਟ। ਸੋ ਕਹਿੰਦੇ ਆ ਬਾਬੇ ਤੁਸੀਂ ਜਿਹੜਾ ਰਾਸ਼ਣ ਪਾਣੀ ਇਕੱਠਾ ਕਰਦੇ ਆ ਗਾਰਬੇਜ। ਸੋ ਮਿੱਤਰੋ ਮੈਨੂੰ ਇਸ ਚੀਜ਼ ਦੀ ਬਹੁਤ ਟੈਨਸ਼ਨ ਹੋਈ ਪਈ ਆ ਬਾਬੇ। ਟ੍ਰੈਫਿਕ ਫਕਿਨ ਕਰੇਜੀ ਗਾਇਜ, ਫਕਿਨ ਕਰੇਜੀ। ਸਾਲੀਆਂ ਡੋਨਟ ਵਾਲੀਆਂ ਭੂੰਡੀਆਂ ਇਹ ਵੀ ਮੈਂ ਸੈੱਟ ਕਰੂੰਗਾ, ਬਟ ਆਪਣੀ ਪਹਿਲਾਂ ਜਿਹੜੀ ਗੱਲ ਦੀ ਬਾਬੇ ਜਵਾਨ ਹੋਈ ਆ ਆਪਾਂ ਉਹ ਜਾ ਕੇ ਕਰਾਂਗੇ। ਮੇਰੇ ਸਾਲੇ ਦੇ ਵਿੰਡਨ ਹਾਊਸ ਹੋਈ ਜਾਂਦੇ ਆ। ਸੋ ਮਿੱਤਰੋ ਮੈਂ ਯਾਰ ਇੱਕ ਚੀਜ਼ ਸੋਚਦਾ ਪਿਆ, ਦੇਖੋ ਜਿਹੜਾ ਆਪਾਂ ਹੁਣ ਉਹ ਬਣਾਉਣਾ ਨਾ,
ਇਨਕਾਸਰੇਸ਼ਨ ਫਾਰ ਕ੍ਰੀਸ਼ਨ ਇਨਸੀਕ੍ਰੇਸ਼ਨ ਇਨਸੀਨਰੇਸ਼ਨ ਪਲਾਂਟ ਜੋਕਸ ਸੁਣ ਆਪਾਂ ਤੇਰੀ ਭੈਣ ਨੂੰ ਐਡਾ ਔਖਾ ਨਾਮ ਹਾਂਜੀ ਦਿਖਾਓ ਜੀ ਇਨਸੀਨਰੇਸ਼ਨ ਪਲਾਂਟ ਆਪਾਂ ਮਿੱਤਰੋ ਲਾਉਣਾ ਇਨਸੀਨਰੇਸ਼ਨ ਪਲਾਂਟ ਸ਼ਹਿਰ ਤੋਂ ਬਾਹਰ ਜਿਹੜਾ ਪਲੂਸ਼ਨ ਕਰੇ ਸ਼ਹਿਰ ਤੋਂ ਬਾਹਰ ਸਾਡੀ ਸਿਟੀ 'ਚ ਨਾ ਪਲੂਸ਼ਨ ਕਰੇ ਬਾਈ ਸੋ ਉਹਨੂੰ ਬਣਾਉਣ ਲਈ ਦੇਖੋ ਆਹ ਜਿਹੜਾ ਗੰਦ ਮਸ਼ਕੀਟਾ ਸਾਰਾ ਹੀ ਸਾਰਾ ਇੱਥੇ ਪਿਆ ਨਾ ਬਾਈ ਆਹ ਦੇ ਪੁਲਿਸ ਦੀਆਂ ਗੱਡੀਆਂ ਜਿਹੜਾ ਸਾਰਾ ਗੰਦ ਮਸ਼ਟਿੰਡਾ ਇੱਥੇ ਪਿਆ ਇਹਨੂੰ ਆਪਾਂ ਚੱਕ ਕੇ ਲੈ ਕੇ ਜਾਣਾ ਇੱਥੇ ਉਹਨੂੰ ਸਾਲੇ ਨੂੰ ਬਣਾਉਣਾ ਇੱਥੇ ਠੀਕ ਹੈ ਮਿੱਤਰੋ ਸੋ ਆਪਾਂ ਨਿਊ ਬਿਲਡਿੰਗ ਅਲੱਗ ਕਰੋ ਮੈਟਰ ਮੈਟਰ ਅਤੇ ਮੈਂ ਆਪਣੇ ਸ਼ਹਿਰ 'ਚ ਬਾਈ ਮੈਟਰ ਨਹੀਂ ਬਣਾ ਰਿਹਾ ਸਾਲੀ ਹੈਡਿਕ ਬਹੁਤ ਆ ਲਾਈਨਾਂ ਦੀ ਯਾਰ ਪਾਗਲ ਆ ਛੱਡ ਤੂੰ ਪਹਿਲਾਂ ਆਪਾਂ ਇੱਥੋਂ ਬਣਾਉਂਦੇ ਹਾਂ ਰੋਡ ਇੱਕ ਵਧੀਆ ਜਿਹਾ ਫੋਰ ਵੇ ਰੋਡ ਟੂ ਵੇ ਰੋਡ ਜਾਊਗਾ ਬਾਈ ਬੱਸ ਲੇਨ ਛੱਡ ਦਿਓ ਜਿਹਨੂੰ ਟਰੀ ਲੱਗੇ ਹੋਣ ਟੂ ਲੇਨ ਵਿਦ ਟਰੀਸ ਟੂ ਲੇਨ ਵਿਦ ਸਾਈਡ ਵਾਕ ਸਾਈਡ ਵਾਕ ਉੱਥੇ ਕਿਹਨੇ ਜਾਣਾ ਨਾ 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 ਆਹ ਸਹੀ ਆ ਬਾਬੇ ਨਾਲੇ ਦਾ ਦੇਖੋ ਇਹਨਾਂ ਟ੍ਰੈਫਿਕ ਘੱਟ ਹੁੰਦਾ ਉਹ ਇੱਕ ਮਿੰਟ ਓਏ ਬਾਬੇ ਥੋੜ੍ਹਾ ਵੱਡਾ ਬਣਾਉਂਦੇ ਹਾਂ ਯਾਰ ਫਿਰ ਪਤਾ ਫੋਰ ਵੇ ਡੈਕੋਰੇਟਡ ਗਲਾਸ ਫੋਰ ਵੇ ਮੀਡੀਅਮ ਲਾਰਜ ਆ ਸਿਕਸ ਲੇਨਾਂ ਵਾਲਾ ਛੇ ਤਿੰਨ ਤਿੰਨ ਛੇ ਬਾਬੇ ਚਾਰ ਲੇਨਾਂ ਵਾਲਾ ਬਹੁਤ ਹੈ ਆਹ ਬਣਾਉਂਦੇ ਹਾਂ ਉਹ ਬਾਈ ਓਏ ਐਂ ਨਾ ਕਰ ਹੁਣ ਤੂੰ ਯਾਰ ਹੈ ਸਾਲਾ ਪਾਗਲ ਬਾਈ ਸਿੱਧਾ ਰੋਡ ਬਣਾਉਣਾ ਠੀਕ ਹੈ ਜੀ ਇੱਥੇ ਤਾਂ ਇਹ ਬਣ ਹੋ ਰਿਹਾ ਜਾ ਕੇ ਦੇਖਦੇ ਸੋਹਣਾ ਉਹ ਖੜ ਜਾ ਕੇ ਬਾਈ ਪਹਿਲਾਂ ਦੇਖਣਾ ਪੈਣਾ ਨਾ ਬਾਈ ਸੋਹਣੀ ਸੋਹਣੀ ਵੀ ਚੀਜ਼ ਲੱਗਦੀ ਆ ਚੀਜ਼ ਤਾਂ ਬਾਬੇ ਬਹੁਤ ਸੋਹਣੀ ਆਈ ਆ ਹੁਣ ਨਾ ਇਹ ਥੋੜ੍ਹਾ ਗਲਤ ਬਣ ਗਿਆ ਬਾਬੇ ਉਹ ਸਾਰਾ ਹੀ ਤਾਂ ਨਹੀਂ ਟੁੱਟ ਗਿਆ ਵਿੱਚ ਮੜ ਜਾ ਪਾਉਂਦੇ ਆ ਕਰਵ ਮੈਂ ਚਾਹੁੰਦਾ ਨਾ ਬਾਈ ਥੋੜ੍ਹਾ ਥੋੜ੍ਹਾ ਇੱਥੇ ਕਰਾਵੇ ਜਿਹੜਾ ਨਾ ਉਹ ਜਿਹੜੀ ਚੀਜ਼ ਆਪਾਂ ਜਿਹੜੀ ਚੀਜ਼ ਮੈਂ ਤੁਹਾਡੇ ਨਾਲ ਗੱਲ ਕਰਦਾ ਨਾ ਇਹ ਉਹ ਚੀਜ਼ ਬਾਈ ਇੱਦਾਂ ਵਰਤੀ ਜਾਵੇ ਜਿਹੜੀ ਨਾਲ ਨਾਲ ਆ ਸੋ ਦੇਖੋ ਹੁਣ ਹੁਣ ਦੋਨਾਂ ਪਾਸੇ ਜਗ੍ਹਾ ਬਚੀ ਨਾ ਆਪਣੇ ਕੋਲ ਮੇਰਾ ਮੇਰਾ ਇਹ ਆ ਕਿ ਸਾਲੀ ਦੋਨਾਂ ਪਾਸੇ ਦੀ ਜਗ੍ਹਾ ਬਚ ਜਾਵੇ ਬਾਈ ਪਤਾ ਨਹੀਂ ਤਾਂ ਸਾਲੀ ਵੇਸਟੇਜ ਬਹੁਤ ਹੁੰਦੀ ਉਸ ਚੀਜ਼ ਦੀ ਠੀਕ ਹੈ ਇੱਥੋਂ ਮੁੜਿਆ ਹਾਈਵੇ ਇੱਧਰ ਨੂੰ ਸਪੇਸ ਆਲਰੇਡੀ ਆਕੂਪਾਈ ਓਹੋ ਨਾ ਵੀ ਇਹ ਤਾਂ ਲੱਲਾ ਬਣਨ ਦਾ ਨਾਮ ਨਹੀਂ ਲੈਂਦਾ ਫੇਰ ਕੀ ਆ ਪਾ ਤੋੜ ਦਿੰਦੇ ਹਾਂ ਲਓ ਜੀ ਆਪਣਾ ਬਹੁਤ ਹੀ ਸੋਹਣਾ ਇਹਨੂੰ ਬਣਾ ਦਿੱਤਾ ਇੱਥੇ ਤੱਕ ਸੋ ਹਜੇ ਮਿੱਤਰੋ ਆਪਣੀ ਕੋਈ ਪਲੈਨਿੰਗ ਹੈ ਨਹੀਂ ਇਹਨੂੰ ਕਿਤੇ ਜੋੜਨ ਦੀ ਜਾਂ ਕਿਤੇ ਨਹੀਂ ਜੋੜਨ ਦੀ ਆਪਣਾ ਕੰਮ ਸੀਗਾ ਸਿਰਫ ਤੇ ਸਿਰਫ ਇੰਨਾ ਇੰਸੀਨਰੇਸ਼ਨ ਪਲਾਂਟ ਲਾਉਣਾ ਬਾਈ ਨਹੀਂ ਬੋਲਿਆ ਜਾਂਦਾ ਯਾਰ ਔਖਾ ਹੀ ਬਹੁਤ ਹੈ ਆਹ ਤਾਂ ਕਹਿੰਦੇ ਆਊਟ ਆਫ ਸਿਟੀ ਲਿਮਿਟਸ ਹੈ ਇੱਕ ਮਿੰਟ ਆਹ ਵੀ ਆਊਟ ਆਫ ਸਿਟੀ ਲਿਮਿਟਸ ਹੈ ਸੋ ਬਾਈ ਕੋਈ ਨਹੀਂ ਇਹ ਤਾਂ ਜਦ ਮੈਂ ਇਨ ਫਿਊਚਰ ਬਾਏ ਕਰਨੀ ਆ ਸੋ ਨੋ ਵਰੀਜ਼ ਗਾਇਸ ਨੋ ਵਰੀਜ਼ ਨਾ ਚੱਠਾ ਮੈਂ ਕਹਿੰਦਾ ਬਾਏ ਕਰ ਹੀ ਲੈਂਦੇ ਹਾਂ ਬਾਬਾ ਸੋਚਦੇ ਸੋਚਦੇ ਨਹੀਂ ਹੁੰਦੇ ਐਕਸ਼ਨ ਲੈਂਦੇ ਬਾਬੇ ਉਹ ਖਰੀਦ ਲਈ ਆਈ ਹਟਣਾ ਹੀ ਜ਼ਮੀਨ ਖਰੀਦ ਲਈ ਲਓ ਵੀ ਹੁਣ ਆਪਾਂ ਜ਼ਮੀਨ ਲਈ ਆ ਖਰੀਦ ਬਾਬੇ ਭਾਵੇਂ ਹੁਣ ਮੈਂ ਇੱਧਰ ਲਾਵਾਂ ਭਾਵੇਂ ਮੈਂ ਉੱਧਰ ਲਾਵਾਂ ਇਹਨਾਂ ਦੀ ਭੈਣ ਨੂੰ ਮੈਂ ਜਿੱਥੇ ਮਰਜ਼ੀ ਲਾਵਾਂ ਸੋ ਆਪਾਂ ਇਸ ਚੀਜ਼ ਨੂੰ ਲਾਉਂਦੇ ਹਾਂ ਇੱਥੇ ਬਾਈ ਜੀ ਪੂਰੇ ਟਕਾ ਕੇ ਠੀਕ ਹੈ ਜੀ
देखो बहुत ही सोहना आपां लाता ये प्लांट आ सारियां हजे तक रीलोकेट बिल्डिंग्स नहीं होनी क्योंकि इन्हां च हैगा गंद बहुत है भाई जी फिर एम्प्टी होवो भाई जी तुसी भी एम्प्टी होवो हुण मैं भाई इहनू देखदा इहनू किस चीज़ की लोड़ है ठीक है ਲੈ ਬਾਈ ਇੱਥੋਂ ਤਾਂ ਨਿਕਲਿਆ ਟਰੱਕ ਉਹ ਤੈਨੂੰ ਸਾਲਾ ਪਾਣੀ ਪੂਣੀ ਚਾਹੀਦਾ ਨਹੀਂ ਹੋਏ ਅੱਛਾ ਉਹਨੂੰ ਸੋਰੀ ਮੇਰਾ ਬੋਲਣਾ ਥੋੜ੍ਹਾ ਜ਼ਰੂਰੀ ਹੋ ਗਿਆ ਸੀਗਾ ਮੈਂ ਬੋਲਿਆ ਸ਼ੈਤਾਨ ਦਾ ਨਾਮ ਲਿੱਤਾ ਅਤੇ ਸ਼ੈਤਾਨ ਹਾਜ਼ਰ ਸੋ ਮਿੱਤਰੋ ਪਾਣੀ ਦਾ ਜਿਹੜਾ ਬਹੁਤ ਬੈਸਟ ਤਰੀਕਾ ਨਾ ਇੱਥੇ ਆ ਪਾਣੀ ਦੇ ਪੈਪ ਪਹਿਲਾਂ ਲਿਆਉਂਦੇ ਇੱਥੇ ਲਓ ਵੀ ਮਿੱਤਰੋ ਪਾਣੀ ਤਾਂ ਇੱਥੇ ਤੱਕ ਆ ਗਿਆ ਠੀਕ ਹੈ ਬਾਈ ਜੀ ਹੁਣ ਹਾਂ ਵੀ ਆ ਗਿਆ ਪਾਣੀ ਦੇਖੋ ਹੁਣ ਜਿਹੜਾ ਸਾਲਾ ਨੋਇਸ ਕੈਂਸਲੇਸ਼ਨ ਵੀ ਹੈ ਨਾ ਬਾਈ ਇੱਥੇ ਤੱਕ ਹੀ ਆ ਆਪਣੇ ਲੋਕਾਂ ਨੂੰ ਕੋਈ ਨਹੀਂ ਜਿਹੜੀ ਉਹ ਵੀ ਆ ਉਹ ਵੀ ਸਾਰਾ ਸਮਾਨ ਮੈਂ ਇੱਥੇ ਨੂੰ ਲੈਣਾ ਤੁਸੀਂ ਟੈਨਸ਼ਨ ਨਹੀਂ ਲੈਣੀ ਕਿਸੇ ਚੀਜ਼ ਦੀ ਠੀਕ ਆ ਇਹ ਬਾਈ ਜੀ ਇੱਥੇ ਉੱਚੀ ਜਿਹੀ ਘਾਟੀ ਆ ਜਿੰਨਾ ਵੀ ਮੁਸ਼ਕ ਮੁਸ਼ਕ ਆ ਸਾਰਾ ਨਿਕਲ ਜੂਗਾ ਤੁਸੀਂ ਦੇਖੋ ਸਹੀ ਤੁਸੀਂ ਬਾਈ ਕੰਮ ਚੱਲਦਾ ਦੇਖੋ ਲੈ ਕਿੱਦਾਂ ਮੇਰੇ ਸਾਲੇ ਦੇ ਟੈਂਪੂ ਲੈ ਕੇ ਭੱਜੀ ਜਾਂਦੇ ਉਹ ਤੁਹਾਡੀ ਭੈਣ ਦੀ ਮੁੜਦੇ ਨਹੀਂ ਹੋਏ ਬਈ ਮੁੜ ਕੇ ਉੱਥੋਂ ਆਉਂਦੇ ਦੇਖ ਹਾਏ ਕਿੰਨੇ ਸਚਿਆਰੇ ਜਾਏ ਆ ਦੇਖ ਆ ਦੇ ਹੁਣ ਮੁੜ ਕੇ ਚੱਲਾ ਅੱਛਾ ਚੱਲਾ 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 ਇਹ ਹੈ ਤੇਰੀ ਭੈਣ ਬਾਈ ਅੰਦਰ ਨਹੀਂ ਜਾਂਦੇ ਦਿਖਾਲ ਦੇ ਆ ਲੈ ਵੀ ਲਾਤੀਆਂ ਜੱਟ ਨੇ ਧੂੜਾਂ ਉਹ ਤੁਹਾਡੀ ਭੈਣ ਨੂੰ ਅੱਗ ਲੱਗ ਗਈ ਅੱਗ ਲੱਗ ਗਈ ਉਹ ਬੁਝਾਉਣ ਵਾਲੇ ਹੈਗੇ ਆ ਸ਼ੁਕਰ ਹੈ ਬਾਈ ਬੁਝਾਉਣ ਵਾਲੇ ਹੈਗੇ ਸੀ ਸੋ ਅੱਗ ਤੋਂ ਆਪਾਂ ਹੋ ਗਿਆ ਆਪਣਾ ਬਚਾ ਆ ਵੀ ਯਾਰ ਆ ਜਿਹੜਾ ਮੁਰਦਾ ਘਰ ਆ ਇਹ ਵੀ ਬਾਬੇ ਉਹ ਚੱਕਣਾ ਹੀ ਪੈਣਾ ਸਾਲਾ ਇੱਥੇ ਬਾਬੇ ਚੰਗਾ ਜਿਹਾ ਲੱਗਦਾ ਹਾਂ ਬਈ ਤੁਸੀਂ ਬਾਈ ਐਮਟੀ ਹੋਵੋ ਕਿਉਂਕਿ ਆ ਸਾਰੀਆਂ ਬਾਬੇ ਉਹ ਮੈਂ ਕਰ ਦੇਣੀ ਇੱਥੋਂ ਰੀਲੋਕੇਟ ਇਹ ਸਾਰੀਆਂ ਜਾਣਗੀਆਂ ਉੱਥੇ ਠੀਕ ਹੈ ਜੀ ਸਮਝ ਗਿਆ ਕਿ ਸਮਝਾਵਾਂ ਹਾਂ ਬਾਬੇ ਗੁੱਸਾ ਵਾਲਾ ਜਿਹੜਾ ਸਿਟੀ ਦਾ ਬਾਬੇ ਮੈਂ ਮੇਅਰ ਹੈ ਐਂ ਥੋੜ੍ਹੀ ਆਪਾਂ ਇੱਥੇ ਕਚਰਾ ਪਚਰਾ ਜਿਹਾ ਖਿਲਾਰ ਰੱਖਣਾ ਤੂੰ ਵੀ ਪੁੱਤ ਵਿਹਲਾ ਹੋ ਬਾਬੇ 100% ਕਹਿੰਦੇ 100% ਮੁੜ ਕੇ ਇਹਨਾਂ ਨੂੰ ਸਾਲੀਆਂ ਨੂੰ ਜੇ ਮੈਂ ਬੰਦ ਕਰ ਦੇਵਾਂ ਇੱਥੋਂ ਜੇ ਮੈਂ ਬੰਦ ਕਰ ਬਿਲਡਿੰਗ ਨੋਟ ਵਰਕਿੰਗ ਨੋ ਮੋਰ ਰੂਮ ਬਿਲਡਿੰਗ ਇਜ਼ ਸੈਟ ਟੂ ਅਪਡੇਟ ਕੰਟੈਂਟ ਐਂਡ ਦੇਅਰਫੋਰ ਨੋਟ ਵਰਕਿੰਗ ਬਾਬੇ ਆਹ ਸਹੀ ਆ ਆਹ ਵੀ ਬੰਦ ਕਰਤੀ ਆਹ ਵੀ ਬੰਦ ਕਰਤੀ ਹੁਣ ਇਹ ਰੀਲੋਕੇਟ ਹੋਣ ਨੂੰ ਤਿਆਰ ਨੇ ਜਿੰਨਾ ਸਾਰਾ ਕਚਰਾ ਸਾਰਾ ਸ਼ਹਿਰ ਤੋਂ ਬਾਹਰ ਹਾਇਰ ਟੈਕਸਿਸ ਵਟ ਇਜ਼ ਮੈਡਨੈਸ ਮੇਅਰ ਬੈਟਰ ਹੈਵ ਟੂ ਐਕਸਪਲੇਨ ਯਾਰ ਮੈਂ ਥੱਪੜ ਮਾਰਾਂ ਕੌਣ ਕਹਿੰਦਾ ਮੇਰੇ ਸਾਲੇ ਦਾ ਹਾਇਰ ਟੈਕਸਿਸ ਲਫੜੇ ਮਾਰੂ ਸਾਲਿਆਂ ਦੇ ਬਾਈ ਤੁਸੀਂ ਉਹ ਛੱਡੋ ਇੱਧਰ ਦੇਖੋ ਆਪਾਂ ਟਰੱਕਾਂ ਨੂੰ ਇਹੀ ਕੰਮ ਲਾ ਦਿੱਤਾ ਆ ਠੀਕ ਹੈ ਜੀ ਸੋ ਹੁਣ ਆਪਣਾ ਰਹਿ ਗਿਆ ਕੰਮ ਇੱਕ ਹੋਰ ਆਊਟ ਆਫ ਸਿਟੀ ਲਿਮਿਟ ਯਾਰ ਆਹ ਦੇਖੋ ਨਾ ਇੱਥੇ ਬਾਈ ਉਹ ਟ੍ਰੈਫਿਕ ਬਹੁਤ ਲੱਗਦੀ ਆ ਦੇਖੋ ਦੇਖਿਓ ਮੈਂ ਤੁਹਾਨੂੰ ਦਿਖਾਲਦਾ ਯਾਰ ਇੱਦਾਂ ਸਾਲਾ ਲੈ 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 ਯਾਰ ਮੇਰੇ ਤਾਂ ਤਰਸ ਜਿਹਾ ਆ ਜਾਂਦਾ ਮੇਰੇ ਤਾਂ ਇਹਦਾ ਦੇਖ ਨਹੀਂ ਹੁੰਦਾ ਹੈ ਨਾ ਬਾਬਾ ਟ੍ਰੈਫਿਕ ਦੇਖੋ ਤਾਂ ਸੀ ਸੋ ਟ੍ਰੈਫਿਕ ਦਾ ਮੇਨ ਰੀਜ਼ਨ ਪਤਾ ਕੀ ਆ ਦੇਖੋ ਮੋਹਰੇ ਸਾਲਾ ਇੱਥੇ ਆ ਬੀਮ ਜਿਹਾ ਜ਼ਿਆਦਾ ਲਾ ਤੇ ਉਹਦੇ ਕਰਕੇ ਆਹ ਆ ਹੁਣ ਲੋਕਾਂ ਨੇ ਜਾਣਾ ਆ ਉਹਦੇ ਵਿੱਚ ਸ਼ਹਿਰ ਦੇ ਵਿੱਚ ਸੋ ਉਹਨਾਂ ਨੂੰ ਮੈਂ ਇੱਕ ਬੈਸਟ ਕਲਾਸ ਰਾਹ ਦੇਣਾ ਬੈਸਟ ਕਲਾਸ ਜੋ ਵੀ ਕਹਿੰਦੇ ਹੁੰਦੇ ਆ ਬਾਬੇ ਉਹ ਲਾਰਜ ਹਾਈਵੇ ਤਾਂ ਨਹੀਂ ਲਾਰਜ ਰੋਡ ਤਾਂ ਆਪਾਂ ਦੇ ਹੀ ਸਕਦੇ ਹਾਂ ਆਲੇ ਦੁਆਲੇ ਦਰਖਤ ਲੱਗੇ ਹੋਣ ਬੱਸ ਲੈਣ ਵਾਲਾ ਕਿਆ ਦੇਣਾ ਆਪਾਂ ਸਿੱਟ ਕੇ ਬਸ ਸਿਰਫ ਸਿਰ ਦੇ ਸ਼ਹਿਰ ਦੇ ਵਿੱਚ ਸਿੱਟਣਾ ਜਿਹੜਾ ਇੱਥੋਂ ਚੜ੍ਹੇ ਅਤੇ ਸ਼ਹਿਰ ਦੇ ਵਿੱਚ ਡਿੱਗੇ ਟੋਲ ਤੋਂ ਬਾਅਦ ਕਿਉਂਕਿ ਬਾਈ ਮੈਂ ਨਹੀਂ ਚਾਹੁੰਦਾ ਆਪਣੇ ਲੋਕਾਂ ਨੂੰ ਟੋਲ ਹੋਰ ਦੇਣਾ ਪਵੇ
ਭਰਾਵਾ ਪਹਿਲਾਂ ਰੂਡ ਇਹਦੀ ਵੀ ਕਰ ਲਾ ਸਾਲਾ ਕੱਦਾ ਸਾਪਾਂ ਨੂੰ ਤੁਹਾਡੀ ਭੈਣ ਨੂੰ ਸਕਰੀਨ ਵੀ ਹਿਲਦੀ ਬਾਬੇ ਮੈਂ ਮੜ ਜਾਇਆ ਐਂਗਲ ਜਿਹਾ ਸਿੱਧਾ ਕਰ ਲਵਾਂ ਪਹਿਲਾਂ ਬਾਬੇ ਸ਼ਹਿਰ ਦੇ ਵਿੱਚ ਐਡਾ ਉੱਚਾ ਸਹੀ ਲੱਗੂਗਾ ਠੀਕ ਆ ਆਹੋ ਸ਼ਹਿਰ ਚ ਸਹੀ ਹੋ ਹੀ ਲੱਗਣਾ ਹੁਣ ਮੇਰੇ ਸਾਲੇ ਦਾ ਡਿੱਗ ਵੀ ਪਵੇ ਹੁਣ ਡਿੱਗ ਵੀ ਪਵੇ ਕੋਈ ਨੀ ਸਪੇਸ ਸਪੂਸ ਆਪਾਂ ਕਰਾ ਲਵਾਂਗੇ ਵਿਹਲੀ ਥੋੜਾ ਚਾਹੀਦਾ ਆ ਤੋੜੋ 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 ਜੇ ਸਭ ਕੁਛ ਬਕਵਾਸ ਹੈ ਮੂੰਹ ਮਾਇਆ ਬੇਟਾ ਮੂੰਹ ਮਾਇਆ ਕੌਣ ਕਹਿਤਾ ਹੈ ਕਿ ਰੋਡ ਬਣਾਨੇ ਆਸਾਨ ਹੈ कभी हमसे तो पूछ कर देखिए बाबे यार मैं कुछ अस गुनाह करता पाया सिर्फ ते सिर्फ एक साले वाले हाईवे कढ़न दिया आ बहुत ही दिमाग खराब हो रहा है भैया जी हमारा एक मिनट रुकिए ਤੂੰ ਵੀ ਓੜੋ ਸਾਲਿਆ ਬਾਬੇ ਮੈਨੂੰ ਲੱਗਦਾ ਮੈਨੂੰ ਧੱਕਾ ਕਰਨਾ ਪੈਣਾ ਯਾਰ ਕਾਹਦੇ ਨਹੀਂ ਸਮਝਦੇ ਮੈਂ ਇਹਨਾਂ ਦੀ ਭਲਾਈ ਲਈ ਕੰਮ ਕਰ ਰਿਹਾ ਬਣ ਗਿਆ ਬਈ ਉਹ ਤੱਕ ਉਹ ਭਰਾਵਾ ਇੱਧਰ ਆ ਬਣ ਗਿਆ ਬਸ ਇਹਨੂੰ ਉਹਨਾਂ ਮੈਂ ਉਹਦੇ ਵਿੱਚ ਸਿੱਟਣਾ ਹੁਣ ਬਣ ਗਈ ਗੱਲ ਇੱਕ ਮਿੰਟ ਮੈਂ ਚੈੱਕ ਕਰਨ ਦੋ ਸਾਲੇ ਮੇਰੇ ਦਾ ਸਿਰ ਦੁਖਣ ਲੱਗ ਪਿਆ ਬਾਈ ਪਤਾ ਨਹੀਂ ਹਜੇ ਇਹਦਾ ਦਿਮਾਗ ਨਾ ਚੱਟਣ ਦੋ ਮੈਨੂੰ ਆ ਸ਼ਹਿਰ ਦੀ ਟ੍ਰੈਫਿਕ ਕਲੀਅਰ ਕਰਨ ਦੋ ਪਹਿਲਾਂ ਤਾਂ ਹਜੇ ਫਿਲਹਾਲ ਮੈਂ ਇਹਨਾਂ ਨੂੰ ਓਨ ਹੀ ਕਰ ਦਿੰਦਾ ਤੇਰਾ ਕੁਛ ਵਿਹਲਾ ਹੋਇਆ ਆਹ ਤਾਂ ਪਹਿਲੀ ਥਲੀ 100% ਫੁੱਲ ਹੈ ਯਾਰ ਮੈਨੂੰ ਤੰਗ ਨਾ ਕਰੋ ਮੇਰਾ ਦਿਮਾਗ ਖਰਾਬ ਨਾ ਕਰੋ ਸੋ ਬਾਈ ਹਾਂ
ਹਾਈਵੇ ਦਾ ਯਾਰ ਜਿੱਦਾਂ ਮਰਜ਼ੀ ਆ, ਸਵਾਦ ਜਿਹਾ ਨਹੀਂ ਆਇਆ। ਭਾਵੇਂ ਜੁੜ ਗਿਆ ਬਾਬੇ, ਜੁੜਨ ਦੀ ਤਾਂ ਗੱਲ ਹੀ ਹੈ ਨਹੀਂ। ਬਾਬੇ ਹਾਈਵੇ ਦੀ ਨਾ ਫੀਲਿੰਗ ਜੀ ਆਉਣੀ ਚਾਹੀਦੀ ਕਿ ਬਈ ਇਹ ਹਾਈਵੇ ਆ। ਆ ਬਣੀ ਨਾ ਥੋੜੀ ਜਿਹੀ ਗੱਲ, ਸਾਲਾ ਪਤਾ ਤਾਂ ਲੱਗੇ। ਦੇਖ ਬਾਈ ਹੁਣ ਇੱਥੋਂ ਬੜੂਗੇ। ਹਾਂ ਵੀ ਕਰੋ ਸ਼ਹਿਰ ਆਉਣ, ਉੱਥੋਂ ਡੀ ਭੈਣ ਨੂੰ ਬਿਜਲੀ ਲਸਕਦੀ ਗੁਰੂਆ। ਉਹ ਸਾਲਿਓ ਮੁੜ ਪੋ ਬਈ, ਕੋਈ ਮੁੜਦੇ ਹੀ ਨਹੀਂ। ਯਾਰ ਮੈਂ ਤਾਂ ਇਹਨਾਂ ਤੇ ਹੈਰਾਨ ਆ, ਸਾਲਿਓ ਮੁੜ ਪੋ, ਏਡਾ ਮੈਂ ਬ੍ਰਿਜ ਬਣਾਇਆ ਤੁਹਾਡੇ ਲਈ। ਛੱਡੋ ਬਾਬੇ, ਬ੍ਰਿਜ ਨੂੰ ਵੀ ਆਪਾਂ ਅਪਗ੍ਰੇਡ ਕਰਦੇ ਹਾਂ। ਉਹ ਆਇਆ ਆਇਆ ਆਇਆ, ਇੱਕ ਭੂੰਡਾ ਆਇਆ। ਯੈਸ, ਵਾਹ ਜੀ ਵਾਹ, ਹੁਣ ਸਹੀ ਲੱਗਦਾ ਨਾ ਬਾਬੇ। ਛੇ ਲੈਨੀ ਬ੍ਰਿਜ ਇੱਕ ਵਾਰੀ ਨਾ ਸਾਲਾ ਪੂਰਾ ਗਰੋਹ ਹੀ ਕੱਢਤਾ। ਆ ਮਾਰਨ ਦੋ ਸਾਲਿਆਂ ਨੂੰ, ਗੰਦ ਪਾਇਆ ਹੀ ਨਹੀਂ, ਗਾਰਬੇਜ ਗਾਰਬੇਜ ਪੁੱਟੀ ਜਾਂਦੇ। ਵੀ ਸਾਲੇ ਚੱਲਦਾ ਤਾਂ ਹੈ ਕੰਮ, ਹੁਣ ਹੌਲੀ ਹੌਲੀ ਮਰੂਗੇ। ਲੈ ਯੂਨੀਵਰਸਿਟੀ 'ਚ ਵੀ ਕਚਰਾ ਉੱਠ ਖੜਿਆ ਪਹਿਲਾਂ ਹੀ। ਬਾਈ ਹੁਣ ਇੱਥੇ ਟ੍ਰੈਫਿਕ ਲੱਗਣ ਲੱਗ ਪਈ, ਮੇਰੇ ਸਾਲ ਦੀਆਂ ਗੰਦੀਆਂ ਲਾਦਾਂ ਮੁੜਦੀਆਂ ਕਾਹਤੇ ਨਹੀਂ ਇੱਧਰ ਨੂੰ। ਮੇਨ ਪੰਗਾ ਬਾਈ ਇੱਥੋਂ ਆ ਕੇ ਪੈਂਦਾ। ਜੇ ਮੇਨ ਪੰਗਾ ਇੱਥੋਂ ਹੀ ਆ ਕੇ ਪੈਂਦਾ ਤਾਂ ਆਪਾਂ ਇੱਥੋਂ ਇੱਕ ਰਾਹ ਕੱਢ ਕੇ ਇਹਦੇ ਨਾਲ ਵੀ ਤਾਂ ਜੋੜ ਹੀ ਸਕਦੇ ਹਾਂ। ਬਹੁਤ ਹੀ ਛੋਟਾ ਜਿਹਾ ਰਾਹ ਜੋੜਨਾ ਆਪਾਂ, ਟੂ ਲੇਨ ਰੋਡ। ਮੁੜ ਗਿਆ ਬਾਈ ਜੀ, ਜਿਹਨੇ ਇੱਥੋਂ ਜਾਣਾ ਉਹ ਜਾਵੇ ਵੀਰੋ ਇੱਥੋਂ। ਸਿੱਧੀ ਜੀ ਗੱਲ ਆ ਨਾ ਬਾਈ, ਲੈ ਦੇਖ ਹੁਣ ਹੁਣ ਦੇਖ ਹੁਣ ਬਾਈ, ਇੱਥੇ ਬਹੁਤ ਟ੍ਰੈਫਿਕ ਨੂੰ ਫਰਕ ਪੈ ਜਾਣਾ। ਠੀਕ ਆ, ਜਿਹਨੇ ਸਿੱਧਾ ਜਾਣਾ ਉਹ ਜਾਊ ਸਿੱਧਾ ਉੱਧਰ ਨੂੰ, ਜਿਹਨੇ ਇੱਧਰ ਨੂੰ ਜਾਣਾ ਇੱਧਰ ਨੂੰ। ਆ ਬ੍ਰਿਜ ਤਾਂ ਸਾਲਿਆਂ ਨੇ ਪੈਸੇ ਹੀ ਫਕਵਾਏ ਮੇਰੇ ਤੋਂ। ਆ ਟੋਲਾਂ ਦਾ ਕੀ ਕਰਾਂ, ਕਾਰ ਚਾਰਜ ਲਾਸਟ ਵੀਕ ਟਿਕਟ ਬਹੁਤ ਸਸਤੀ ਆ। ਰੀਲਕੇਟ ਬਿਲਡਿੰਗ ਹਜੇ ਕੋਈ ਪਲੈਨ ਨਹੀਂ ਰੀਲਕੇਟ ਕਰਨ ਦਾ, ਕਾਰ ਚਾਰਜ ਬਈ ਵਧਾ ਦਵਾ ਥੋੜ੍ਹਾ ਜਿਹਾ। ਅੱਡ ਜਾ ਰਹੇ ਵੀ ਸ਼ਹਿਰ ਜੀ, ਹੁਣ ਲੋਕ ਅੱਡ ਜੂਗੇ। ਠੀਕ ਆ ਸਾਲੀ, ਇੱਕ ਮਿੰਟ ਚੈੱਕ ਕਰਨ ਦਿਓ ਬਾਈ, ਇੱਕ ਲੈਨ 'ਚ ਕਾਹਦੇ ਘੁਸੜੀ ਆਉਂਦੇ ਸਾਰੇ ਹੀ। ਸੋ ਚਲੋ ਕੋਈ ਨਹੀਂ, ਟ੍ਰੈਫਿਕ ਦੀ ਪ੍ਰੋਬਲਮ ਆਪਾਂ ਅਗਲੀ ਵੀਡੀਓ ਦੇ ਵਿੱਚ ਸੋਲਵ ਕਰਾਂਗੇ, ਕਿਉਂਕਿ ਬਾਈ ਆਪਾਂ ਕਰਤੇ ਹੱਥ ਖੜੇ, ਨਹੀਂ ਹੋਈ। ਠੀਕ ਹੈ ਜੀ, ਇਹਦੇ 'ਚ ਨਹੀਂ ਹੋਈ ਕਿੱਡੀ ਗੱਲ ਹੈ ਬਾਈ, ਅਗਲੀ 'ਚ ਤਾਂ ਕਰਾਂਗੇ ਹੀ ਕਰਾਂਗੇ। ਸੋ ਠੀਕ ਹੈ, ਜਿਹੜਾ ਟੋਲ ਆ ਨਾ ਇਹਦਾ ਮੈਨੂੰ ਸਫਾਈ ਕਰਨਾ ਪੈਣਾ। ਖੜੋ, ਮੈਂ ਟੋਲ ਚੱਕ ਹੀ ਦਿੰਦਾ ਬਾਬੇ। ਦੇਖਿਓ ਹੁਣ ਦੇਖਿਓ, ਕਿਉਂਕਿ ਬਾਈ ਟੋਲ 'ਚ ਨਾ ਟਾਈਮ ਬਹੁਤ ਲੱਗਦਾ। ਟਿਕਟ ਲੈਂਦੇ ਹੋ, ਹਾਂਜੀ ਜੀ ਟਿਕਟ ਦੇ ਦਿਓ, ਟਿਕਟ ਦੇ ਦਿਓ ਬਾਈ। ਇੱਕ ਟੋਲ ਦੇ ਮੋਹਰੀ ਤਾਂ ਸਾਲਾ ਬ੍ਰਿਜ ਬਣ ਗਿਆ। ਸੋ ਚਲੋ ਕੋਈ ਨਹੀਂ ਮਿੱਤਰੋ, ਆਪਾਂ ਜਿਹੜੇ ਅੱਜ ਦੋ ਕੰਮ ਕਰਨੇ ਸੀ ਕਰ ਦਿੱਤੇ ਆ। ਆਪਣਾ ਬਹੁਤ ਹੀ ਖੁਸ਼ਹਾਲੀ ਨਾਲ ਚੱਲ ਰਿਹਾ, 9 ਟਰੱਕ ਗਾਰਵੇ ਦੇ ਯੂਜ਼ 'ਚ ਹੈ, ਜਾ ਰਹੇ ਆ ਲੈ ਕੇ ਆ ਰਹੇ ਆ, ਜਾ ਰਹੇ ਆ ਲੈ ਕੇ ਆ ਰਹੇ ਆ। ਬਾਬੇ ਟੈਨਸ਼ਨ ਨਹੀਂ ਲੈਣੀ। ਸੋ ਸੀ ਯੂ ਦੈਨ, ਬਾਏ ਬਾਏ, ਟੇਕ ਕੇਅਰ ਮਿੱਤਰੋ।